Professor Markandeya Karchu and other dignitaries on the stage, ladies and gentlemen. At the outset, I think it's a commendable effort on the part of the various organizations which have got together to organize this function. ਇਹੋ ਜਿਹੇ ਫੰਕਸ਼ਨ ਦੀ ਸ਼ਾਇਦ ਲੋੜ ਬਹੁਤ ਪਹਿਲਾਂ ਸੀ ਔਰ ਸ਼ਾਇਦ ਇਹੋ ਜਿਹੇ ਫੰਕਸ਼ਨ ਹੁੰਦੇ ਰਹਿਣੇ ਚਾਹੀਦੇ ਸੀ ਜੇ ਸ਼ਾਇਦ ਇਹ ਹੁੰਦੇ ਰਹਿੰਦੇ ਅੱਜ ਤੋਂ 20 ਸਾਲ ਪਹਿਲਾਂ ਜਾਂ 30 ਸਾਲ ਪਹਿਲਾਂ ਤਾਂ ਜੋ ਹਾਲਾਤ ਹੁਣ ਬਣੇ ਆ ਸ਼ਾਇਦ ਇਹ ਨਹੀਂ ਬਣਨੇ ਸਨ ਅੱਜ ਦੀ ਜਿਹੜੀ ਡਿਸਕਸ਼ਨ ਆ ਜਿਹੜਾ ਸੈਮੀਨਾਰ ਆ ਇਹਦੇ 'ਚ ਬਹੁਤ ਉੱਘੇ ਸੱਜਣ ਅੱਜ ਇੱਥੇ ਆਏ ਆ ਬਹੁਤ ਸਾਰੇ ਲੀਗਲ ਲਿਮਨਰੀਜ਼ ਵੀ ਆ ਜਸਟਿਸ ਮਾਰਕੰਡੇ ਤੋਂ ਇਲਾਵਾ ਜਸਟਿਸ ਅਜੀਤ ਸਿੰਘ ਬੈਂਸ ਵੀ ਬੈਠੇ ਇੱਥੇ ਕੁਝ ਬਾਹਰੋਂ ਵੀ ਸਾਡੇ ਮਹਿਮਾਨ ਆਏ ਹੋਏ ਆ ਜੰਮੂ ਐਂਡ ਕਸ਼ਮੀਰ ਤੋਂ ਤਾਮਿਲਨਾਡੂ ਵਗੈਰਾ ਤੋਂ ਸੋ ਮੈਂ ਕੋਈ ਬਹੁਤਾ ਸਮਾਂ ਨਹੀਂ ਲੈਣਾ ਮੈਂ ਸਿਰਫ ਬਰੀਫਲੀ 3-4 ਗੱਲਾਂ ਕਰਨੀਆਂ ਚਾਹੁੰਦਾ ਵਾਂ ਕਿਉਂਕਿ ਬਾਹਰੋਂ ਵੀ ਲੋਕ ਆਏ ਆ ਔਰ ਮੈਂ ਚਾਹੂੰਗਾ ਕਿ ਉਹ ਵੀ ਸਾਡੀ ਗੱਲ ਸਮਝ ਜਾਣ ਸੋ ਮੈਂ ਤੁਹਾਡੀ ਇਜਾਜ਼ਤ ਨਾਲ ਵਿੱਚ ਅੰਗਰੇਜ਼ੀ ਦੇ ਵਿੱਚ ਵੀ ਬੋਲਣ ਦੀ ਕੋਸ਼ਿਸ਼ ਕਰੂੰਗਾ Since I have covered conflict resolutions not only in Punjab but also in Kashmir, I've had a chance to go to the Pakistan occupied Kashmir or Azad Kashmir, whatever you call it, 2 or 3 times. I have also an interest area in defense and security, so I completely understand how the organizations have been functioning or how they have been doing things they ought not to have been doing. Incidentally, the recent write-up that I did, which has appeared in the Outlook and which is also on the YouTube, has I was not aware of this conference, though of course I knew that there is a Human Rights Day on December the 10th, but I was not aware of this conference, and I think it's just a coincidence that the write-up and whatever the work I have done now coincides with this conference. I'll just go a little, just a little introduction as to why I went about doing this. Ever since I was covering Punjab since the 80s, I was exposed to the way the army was functioning, the way the police was functioning, and of course the way the militants were also functioning. Some of those violations did hit the newspapers. We didn't have very many television channels in those days. But I always felt that not enough was appearing. Whenever there were excesses by the militants, and let me put it very plainly, there were plenty of excesses by the militants, whether somebody likes it or not. But these were exposed from time to time. And to deal with these excesses, the state brought in various laws. We can agree or disagree with those laws, like POTA or TADA. But they were brought in. If the Punjab police was not competent enough to deal with them, the paramilitary forces were brought in, and the paramilitary forces were not good enough, the army was brought in, and so on and so forth. But whenever there were excesses by the police or the security forces, unfortunately, not enough appeared in the newspapers or in the media. Some of us did bring this out. And let me tell you that whenever we tried to bring it out, it was a tremendous effort on the part of those individuals like us to actually see it in print. You had to hedge it, you had to, you know,
convince your editors, and yet, you know, many a time you just had to kind of balance it out with whatever was available. Such has been the attitude over the years. I have always thought that the truth must come out. One tried a couple of times, and now how will the truth come out? This was a very huge challenge, because not enough is mentioned in the official files. When I was covering Punjab, I had a fair amount of access into the police files through well-wishers and things like that. But I noticed that not enough was actually mentioned in those files. Let me tell you, there were many people, though most people in the police agreed with the functioning jo ho reha si, ode naal kareeb kareeb sehmat si ge, but kuch log ode vich sehmat nahi vi san. And that is how, courtesy one of these very senior officers, that I laid my hands on this letter, which I think shayad ek kalli chitli chitthi honi aa jehdi is cheez di gawah va ki jo itthe ho reha si aur jo shayad dujiyan rajyan ch vi ho reha va ohdi highest level te ਗਵਰਨਮੈਂਟ ਦੇ ਵਿੱਚ ਤਾਂ ਨਹੀਂ ਪਰ ਐਟਲੀਸਟ ਹਾਈਐਸਟ ਲੈਵਲ ਦੇ ਇੰਟੈਲੀਜੈਂਸ ਏਜੰਸੀ ਦੇ ਵਿੱਚ ਜਾਂ ਹੋਮ ਮਿਨਿਸਟਰੀ ਦੇ ਵਿੱਚ ਉਹਦੀ ਕਰੀਬ ਕਰੀਬ ਸਹਿਮਤੀ ਸੀ. ਆਈ ਐਮ ਰੈਫਰਿੰਗ ਟੂ ਅ ਲੈਟਰ ਵਿਚ ਇਜ਼ ਰਿਟਨ ਬਾਏ ਦੀ ਦੈਨ ਸਪੈਸ਼ਲ ਡਾਇਰੈਕਟਰ ਆਫ ਦੀ ਇੰਟੈਲੀਜੈਂਸ ਬਿਊਰੋ, ਜੈਂਟਲਮੈਨ ਕਾਲਡ ਵੀ ਜੀ ਵੈਦਿਆ ਇਨ 1991, ਵਿਚ ਇਜ਼ ਲੈਟਰ ਟੂ ਮਿਸਟਰ ਕੇ ਪੀ ਐਸ ਗਿੱਲ, ਦੀ ਦੈਨ ਡੀ ਜੀ ਪੀ ਪੰਜਾਬ. ਔਰ ਇਹ ਚਿੱਠੀ ਬੜੀ ਇੰਟਰਸਟਿੰਗ ਆ. ਉਹ ਚਿੱਠੀ 'ਚ ਕਿਹਾ ਵਾ ਵੀ ਤੁਹਾਡੇ ਬਹੁਤ ਸਾਰੇ ਜਿਹੜੇ ਪੰਜਾਬ ਦੇ ਐਸ ਐਸ ਪੀਜ਼ ਆ, ਉਹ ਜਦੋਂ ਬਾਹਰ ਦੇ ਕੋਈ ਪੱਤਰਕਾਰ ਆਉਂਦੇ ਆ ਉਹਨਾਂ ਨੂੰ ਸ਼ੇਖੀ ਮਾਰਨ ਵਾਸਤੇ, ਉਹ ਜਦੋਂ ਕਹਿੰਦੇ ਜੀ ਸਾਨੂੰ ਕੋਈ ਮਿਲੀਟੈਂਟ ਮਿਲਾ ਦਿਓ, ਤਾਂ ਉਹ ਫਿਰ ਮਿਲੀਟੈਂਟਸ ਨੂੰ ਸਾਹਮਣੇ ਲਿਆ ਦਿੰਦੇ ਉਹਨਾਂ ਦੇ, ਮਿਲਾ ਦਿੰਦੇ ਉਹਨਾਂ ਨੂੰ. ਔਰ ਦੋ ਚਾਰ ਦਿਨਾਂ ਬਾਅਦ ਜਦੋਂ ਇਹ ਮਿਲੀਟੈਂਟਸ ਦਾ ਇਨਕਾਊਂਟਰ ਦਿਖਾਇਆ ਜਾਂਦਾ, ਤਾਂ ਉਹ ਓਬਵੀਅਸਲੀ ਫੋਰਨ ਕੋਰਸਪੋਂਡੈਂਟਸ ਕਹਿੰਦੇ ਜੀ ਇਹਨੂੰ ਤਾਂ ਅਸੀਂ ਮਿਲੇ ਸੀ, ਇਹਦਾ ਮਤਲਬ ਝੂਠਾ ਇਨਕਾਊਂਟਰ ਹੈ. ਸੋ ਇਹ ਚਿੱਠੀ ਦਾ ਇੱਕ ਪਹਿਰਾ ਬਹੁਤ ਇੰਟਰਸਟਿੰਗ ਆ, ਜਿਹੜਾ ਇਸ ਆਊਟਲੁੱਕ ਦੇ ਰਾਈਟਅਪ ਦੇ ਵਿੱਚ ਮੈਨਸ਼ਨਡ ਆ. ਮੈਂ ਇਸ ਲੈਟਰ ਨੂੰ ਯੂਟਿਊਬ 'ਤੇ ਪਾਇਆ ਔਰ ਪੂਰੀ ਡਿਟੇਲ ਦੇ ਵਿੱਚ ਵੀ ਪੂਰੀ ਚਿੱਠੀ ਵੀ ਹੈ ਉਹਦੇ 'ਤੇ. ਉਹ ਪਹਿਰਾ ਕਿ ਇਹ ਕਹਿੰਦਾ ਵਾ ਵੀ ਤੁਹਾਡੇ ਜਿਹੜੇ ਆਫਿਸਰਸ ਹੈ ਨਾ ਜਿਹੜੀ ਗੱਲ ਕਰਦੇ ਆ, ਉਹਨਾਂ ਨੂੰ ਹਦਾਇਤ ਦਿਓ ਕਿ ਜਿਹੜੀਆਂ ਉਹਨਾਂ ਦੀਆਂ ਐਗਜ਼ੈਕਟਿਵ ਕੰਪਲਸ਼ਨਸ ਆ, ਮਜਬੂਰੀਆਂ ਵਾ ਕੰਮ ਕਰਨ ਦੀਆਂ, ਉਹ ਉਹਨਾਂ ਦੀਆਂ ਅਟਰੈਂਸਿਸ ਦੇ ਵਿੱਚ ਜੋ ਗੱਲਬਾਤ ਕਰਦੇ ਉਹ 'ਚ ਉਜਾਗਰ ਨਹੀਂ ਹੋਣੀ ਚਾਹੀਦੀਆਂ. ਗੱਲਬਾਤ ਦੇ ਵਿੱਚ ਜਿਹੜੀ ਗੱਲ ਨਿਕਲਣੀ ਚਾਹੀਦੀ ਉਹ ਆਉਣੀ ਚਾਹੀਦੀ ਆ ਵੀ ਬਿਲਕੁਲ ਸਹੀ ਫੰਕਸ਼ਨ ਕਰ ਰਹੇ ਹਾਂ ਅਸੀਂ, ਲਾਅ ਅਬਾਈਡਿੰਗ ਸਿਟੀਜ਼ਨਸ ਆ, ਕਾਨੂੰਨ ਮੁਤਾਬਿਕ ਚੱਲ ਰਹੇ ਹਾਂ. ਜੇ ਕੋਈ ਪੁੱਛਦਾ ਵੀ ਆ ਤੁਹਾਨੂੰ ਕਹੋ ਜੀ ਬਿਲਕੁਲ ਕੋਈ ਝੂਠਾ ਮੁਕਾਬਲਾ ਨਹੀਂ, ਕੁਛ ਨਹੀਂ ਕਰ ਰਹੇ. ਸੋ ਉਹ ਚਿੱਠੀ ਬੜੀ ਇੰਟਰਸਟਿੰਗ, ਉਹਦੇ 'ਚ ਇਹ ਨਹੀਂ ਕਿਹਾ ਗਿਆ ਵੀ ਇਹ ਨਹੀਂ ਤੁਸੀਂ ਕਰ ਸਕਦੇ, ਕਾਨੂੰਨ ਇਜਾਜ਼ਤ ਨਹੀਂ ਦਿੰਦਾ ਇਸ ਚੀਜ਼ ਦੀ. ਉਹਦੇ 'ਚ ਇਹ ਕਿਹਾ ਗਿਆ ਵਾ ਵੀ ਇਹਦੇ ਬਾਰੇ ਗੱਲ ਨਾ ਕਰੋ. ਆਈ ਥਿੰਕ ਇਹ ਹਾਈਐਸਟ ਲੈਵਲ ਆਈ ਬੀ ਡਾਇਰੈਕਟਰ ਰਾਈਟਿੰਗ ਟੂ ਦੀ ਡੀ ਜੀ ਪੀ ਆਫ ਪੰਜਾਬ. ਸੋ ਯੂ ਨੋ, ਸੋ ਓਵਰ ਅ ਪੀਰੀਅਡ ਆਫ ਟਾਈਮ ਆਈ ਵਾਸ ਕਲੈਕਟਿੰਗ ਦਿਸ ਕਾਇੰਡ ਆਫ ਐਵੀਡੈਂਸ. ਔਰ ਜਦੋਂ ਕਈ ਪੁਲਿਸ ਆਫਿਸਰਸ ਨਾਲ ਗੱਲ ਕਰੀਦੀ ਸੀਗੀ, ਉਸ ਮੰਨਦੇ ਸਾਰੇ ਸੀ ਵੀ ਬੜੀਆਂ ਜਾਤੀਆਂ ਹੋਈਆਂ, ਪਰ ਕੋਈ ਬੋਲਣ ਨੂੰ ਤਿਆਰ ਨਹੀਂ ਸੀ. ਔਰ ਦਿਸ ਇਜ਼ ਹਾਓ ਵੈਨ ਦਿਸ ਜੈਂਟਲਮੈਨ ਗੁਰਮੀਤ ਸਿੰਘ ਪਿੰਕੀ, ਜਦੋਂ ਇਹਨੂੰ ਮੈਂ ਮਿਲਿਆ ਔਰ ਉਹ ਮੈਂ ਸੋਚਿਆ ਵੀ ਬੋਲਣ ਨੂੰ ਤਿਆਰ ਆ. ਸੋ ਹੌਲੀ ਹੌਲੀ ਸਿਸਟਮੈਟਿਕਲੀ ਓਵਰ ਅਬਾਊਟ 8 or 9 ਇੰਟਰਵਿਊਜ਼ ਓਵਰ ਅ ਪੀਰੀਅਡ ਆਫ ਟਾਈਮ, ਕਈ ਵਾਰ ਹੀ ਵੁੱਡ ਬੈਕ ਡਾਊਨ, ਹੀ ਵੁੱਡ ਬੀ ਕੇਅਰਫੁੱਲ, ਹੀ ਵੁੱਡ ਨੋਟ ਵਾਂਟ ਟੂ ਟਾਕ. ਸੋ ਇਟ ਟੁੱਕ ਅ ਸਰਟਨ ਕਾਇੰਡ ਆਫ ਆਈ ਵੋਂਟ ਸੇ ਰਿਸਕ, ਚਲੋ ਰਿਸਕ ਤਾਂ ਹੁੰਦਾ ਹੀ ਆ ਲਾਈਫ ਦੇ ਵਿੱਚ, ਬਟ ਅ ਫੇਅਰ ਅਮਾਊਂਟ ਆਫ ਪਰਸੂਏਸ਼ਨ ਟੂ ਮੇਕ ਹਿਮ ਟਾਕ. ਐਂਡ ਆਈ ਐਮ ਵੈਰੀ ਗਲੈਡ ਵੀ ਡਿਡ ਦਿਸ, ਬਿਕੋਜ਼ ਹੁਣ ਮੈਨੂੰ ਪਤਾ ਲੱਗ ਰਿਹਾ ਵੀ ਬਹੁਤ ਸਾਰੇ ਹੋਰ ਵੀ ਪੁਲਿਸ ਆਫਿਸਰਸ ਜਿਹੜੇ ਆ ਉਹ ਬੋਲਣ ਨੂੰ ਤਿਆਰ ਆ, ਕਿਉਂਕਿ ਉਹਨਾਂ ਨੂੰ ਇਸ ਲੱਗਦਾ ਵੀ ਅਸੀਂ ਇਸਤੇਮਾਲ ਹੋ ਗਏ. ਆਫਟਰ ਆਲ ਉਹਨਾਂ ਨੂੰ ਜੋ ਕਿਹਾ ਗਿਆ ਸੀ ਵੀ ਆਹ ਕਰੋ, ਉਹਨਾਂ ਨੂੰ ਨਹੀਂ ਸੀ ਪਤਾ ਵੀ ਸਾਨੂੰ ਉਮਰ ਕੈਦ ਵੀ ਹੋ ਸਕਦੀ ਆ. ਸੋ ਉਹਦੇ 'ਚ ਜਿਹੜੀਆਂ ਗੱਲਾਂ ਨਿਕਲ ਕੇ ਆਈਆਂ ਵਾਂ,
ਉਹ ਕਈ ਤਾਂ ਪੁਰਾਣੀਆਂ ਗੱਲਾਂ ਵਾ, ਕਈ ਹੁਣ ਵੀ ਹੋ ਰਹੀਆਂ ਵਾ, ਔਰ ਹਾਲੇ ਵੀ ਜੋ ਹੋ ਰਿਹਾ ਵਾ ਅਨਫੋਰਚੁਨੇਟਲੀ ਉਹ ਚੀਜ਼ਾਂ ਬਾਹਰ ਹੀ ਨਹੀਂ ਆ ਰਹੀਆਂ। ਦੇਰ ਇਜ਼ ਸਮਥਿੰਗ ਕਾਲਡ ਫੋਰ ਐਗਜ਼ਾਮਪਲ ਸੀਕਰਟ ਫੰਡ। ਉਹ ਸੀਕਰਟ ਫੰਡ ਜਿਹੜੀ ਆ ਪੁਲਿਸ ਇਨਫੋਰਮਰ ਜਾਂ ਕੋਈ ਇਨਫੋਰਮੇਸ਼ਨ ਦਿੰਦਾ ਜੀ ਉੱਥੇ ਕੋਈ ਬਦਮਾਸ਼ ਆ ਜਾਂ ਲੁਟੇਰਾ ਵਾ, ਉਹ ਛੁਪਿਆ ਵਾ, ਉਹਨੂੰ ਅਤੇ ਉਹਦੀ ਸੂਹ ਦਿੰਦਾ ਵਾ, ਅਤੇ ਉਹਦੀ ਉਹਨੂੰ ਪੈਸੇ ਦੇਣ ਵਾਸਤੇ ਫੰਡ ਹੁੰਦੀ ਹੈ। ਇਹ ਫੰਡ ਜਿਹੜੇ ਪੁਲਿਸ ਅਧਿਕਾਰੀਆਂ ਨੇ ਜ਼ਿਆਦਤੀਆਂ ਕੀਤੀਆਂ ਵਾ, ਜਿਹੜੇ ਸਜ਼ਾ ਜਿਹੜੇ ਕੇਸ ਭੁਗਤ ਰਹੇ ਆ ਉਹਨਾਂ ਨੂੰ ਬਚਾਉਣ ਵਾਸਤੇ ਇਸਤੇਮਾਲ ਹੋ ਰਿਹਾ, ਔਰ ਗੈਰ ਕਾਨੂੰਨੀ ਤਰੀਕੇ ਨਾਲ ਇਸਤੇਮਾਲ ਹੋ ਰਿਹਾ, ਇਲੀਗਲੀ। ਉਹਦੀ ਕੋਈ ਰਸੀਟ ਨਹੀਂ। ਵੱਡੇ ਵੱਡੇ ਵਕੀਲ, ਦੋ ਦੋ ਕਰੋੜ ਦੇ ਵਕੀਲ ਜਿਹੜੇ ਆ ਕੀਤੇ ਜਾਂਦੇ ਆ, ਉਹਨਾਂ ਨੂੰ ਵੀ ਉੱਥੋਂ ਹੀ ਪੈਸਾ ਜਾਂਦਾ। ਸਿਰਫ ਇਹੋ ਹੀ ਨਹੀਂ, ਜਿਹੜੇ ਪੁਲਿਸ ਆਫਿਸਰਸ ਨੂੰ ਸਜ਼ਾਵਾਂ ਮਿਲਦੀਆਂ ਵਾ, ਉਮਰ ਕੈਦ ਭੁਗਤ ਰਿਹਾ 10-10 ਸਾਲ, ਡਿਸਮਿਸ ਹੋ ਗਏ ਓਬਵੀਅਸਲੀ, ਜਿਹੜਾ ਇੱਕ ਵਾਰੀ ਉਹਨੂੰ 3 ਮਹੀਨੇ ਤੋਂ ਬਾਅਦ ਕੈਦ ਹੋ ਜਾਵੇ, ਮੇਰੇ ਖਿਆਲ ਉਹਨੂੰ ਡਿਸਮਿਸ ਕਰ ਦਿੰਦੇ ਆ, ਉਹਦੀ ਫਿਰ ਪਰਿਵਾਰ ਨੂੰ ਇਸੇ ਫੰਡ ਦੇ ਵਿੱਚੋਂ ਤਨਖਾਹ ਜਾਂਦੀ ਹੈ, ਜਿੰਨੀ ਉਹਨਾਂ ਦੀ ਤਨਖਾਹ ਵਾ ਉਨਾ ਹੀ ਪੈਸਾ ਉਹਨਾਂ ਨੂੰ ਜਾ ਰਿਹਾ। ਇਹ ਕਿਹੜੇ ਕਾਨੂੰਨ ਮੁਤਾਬਿਕ ਹੋ ਸਕਦਾ ਵਾ? ਔਰ ਇਹਨਾਂ ਨੂੰ ਸਜ਼ਾਵਾਂ CBI ਦੀ ਜਾਂਚ ਤੋਂ ਬਾਅਦ ਮਿਲੀਆਂ। ਸੋ ਇੱਕ ਪਾਸੇ CBI ਉਹਨਾਂ ਦੇ ਖਿਲਾਫ ਜਾਂਚ ਕਰਦੀ ਆ, ਉਹਨਾਂ ਨੂੰ ਸਜ਼ਾ ਦਿਵਾਉਂਦੀ ਆ, ਦੂਜੇ ਪਾਸੇ ਇੱਕ ਸਰਕਾਰ ਦਾ ਹਿੱਸਾ ਉਹਨਾਂ ਨੂੰ ਤਨਖਾਹ ਦਿੰਦਾ ਵਾ, ਪਹਿਲਾਂ ਉਹਨਾਂ ਨੂੰ ਬਚਾਉਂਦਾ ਵਾ, ਉਹਨਾਂ ਦੀ ਪੈਰਵਾਈ ਕਰਦਾ, ਫਿਰ ਉਹਨੂੰ ਤਨਖਾਹ ਦਿੰਦਾ। ਔਰ ਇਹ ਅੱਜ ਵੀ ਹੋ ਰਿਹਾ। ਜੋ ਹੋਇਆ ਪੰਜਾਬ ਦੇ ਵਿੱਚ, ਇਹਨੂੰ ਬਹੁਤ ਲੋਕ, ਅਸੀਂ ਸਾਰੇ ਸੋਚਦੇ ਹਾਂ ਜੀ ਇਹ ਪੁਲਿਸ ਦੀ ਨਾਕਾਮੀ ਸੀ ਜਾਂ ਪੁਲਿਸ ਦੀ ਗੈਰ ਜ਼ਿੰਮੇਵਾਰੀ ਸੀ ਜਾਂ ਪੁਲਿਸ ਦਾ ਗੈਰ ਕਾਨੂੰਨੀ ਕੰਮ ਸੀ। ਮੈਂ ਇਹ ਨਹੀਂ ਮੰਨਦਾ। ਮੇਰਾ ਆਪਣੀ ਫੀਲਿੰਗ ਆ ਕਿ ਜੋ ਪੰਜਾਬ 'ਚ ਹੋਇਆ, ਜੋ ਕਸ਼ਮੀਰ 'ਚ ਹੋ ਰਿਹਾ, ਜੋ ਬਾਕੀ ਥਾਵਾਂ 'ਤੇ ਵੀ ਹੋ ਰਿਹਾ, ਜਿਹੜੀ ਸਟੇਟ ਦੇ ਵਿੱਚ ਵੀ ਆਰਮੀ ਪੈਰਾਮਿਲਟਰੀ ਫੋਰਸਿਸ ਇਸਤੇਮਾਲ ਹੈ, ਜਿੱਥੇ ਟਾਡਾ ਪੋਟਾ ਵਗੈਰਾ ਕਾਨੂੰਨ ਲੱਗੇ ਆ, ਇਟ ਇਜ਼ ਐਕਚੁਲੀ ਅ ਫੇਲਿਅਰ ਆਫ ਦੀ ਸਿਵਲ ਸੁਸਾਇਟੀ ਇਨ ਜਨਰਲ। ਇਟ ਇਜ਼ ਅ ਫੇਲਿਅਰ ਆਫ ਈਚ ਵਨ ਆਫ ਅਸ। ਇਟ ਇਜ਼ ਅ ਫੇਲਿਅਰ ਆਫ ਦੀ ਮੈਜਿਸਟ੍ਰੇਸੀ। ਦੇਖੋ, ਵੈਰੀ ਇੰਟਰਸਟਿੰਗ ਸੀਗੀ, ਮੈਂ ਕੋਈ ਬ੍ਰਿਟਿਸ਼ ਰਾਜ ਦਾ ਕੋਈ ਹਮਾਇਤੀ ਨਹੀਂ, ਪਰ ਉਹਨਾਂ ਨੇ ਇੱਕ ਸਿਸਟਮ ਬਣਾਇਆ ਸੀਗਾ ਵੀ ਮੈਜਿਸਟ੍ਰੇਸੀ ਜਿਹੜੀ ਆ ਉਹ ਪੁਲਿਸ ਨੂੰ ਕੰਟਰੋਲ ਕਰੂਗੀ। ਮੈਜਿਸਟ੍ਰੇਸੀ ਜਿਹੜੀ, ਉਹਨੇ ਆਪਣੀਆਂ ਪਾਵਰਸ ਆਪੇ ਹੀ ਛੱਡਤੀਆਂ, ਪੁਲਿਸ ਨੂੰ ਪਾਵਰਸ ਦੇ ਦਿੱਤੀਆਂ। ਔਰ ਹੁਣ ਅਸੀਂ ਕਮਿਸ਼ਨਰ ਸਿਸਟਮ ਲੈਣ ਦਾ, ਜਿੱਥੇ ਮੈਜਿਸਟ੍ਰੇਸੀ ਹੈ ਹੀ ਨਹੀਂ, ਜਿਹੜਾ ਪੁਲਿਸ ਆਫਿਸਰ ਹੈ ਉਹ ਆਪ ਹੀ ਮੈਜਿਸਟ੍ਰੇਟ ਹੈ। ਸੋ ਕਿੱਡੀ ਵੱਡੀ ਫੇਲਰ ਆ ਮੈਜਿਸਟ੍ਰੇਸੀ ਦੀ। ਉਸ ਤੋਂ ਬਾਅਦ ਬਹੁਤ ਵੱਡੀ ਫੇਲਰ ਜਿਹੜੀ ਆ ਉਹ ਮੀਡੀਆ ਦੀ ਹੈ, ਸਾਡੀ ਫੇਲਰ ਆ। ਲਗਾਤਾਰ ਪਿਛਲੇ 30 ਸਾਲਾਂ 'ਚੋਂ ਸੈਂਕੜਾ ਲੋਕ ਇੱਥੇ ਮਾਰੇ ਗਏ, ਮਰ ਰਹੇ ਬਾਕੀ ਸਟੇਟਾਂ ਦੇ ਵਿੱਚ ਵੀ, ਮੀਡੀਆ ਕਦੀ ਇਹਦੇ ਬਾਰੇ ਲਿਖਦਾ? ਮੈਂ ਜਿਵੇਂ ਕਿਹਾ ਕਿ ਬੜਾ ਐਫਰਟ ਕਰਕੇ ਇਹ ਰਾਈਟ ਅਪਸ, ਜਦੋਂ ਕਿਤੇ ਥੋੜ੍ਹੇ ਬਹੁਤ ਰਾਈਟ ਅਪ ਲਿਖਦੇ ਆ, ਕੋਈ ਰਾਈਟਰਸ ਰਿਪੋਰਟਰ ਲਿਖਦੇ ਆ, ਉਹਨਾਂ ਦੇ ਰਾਈਟ ਅਪਸ ਅੰਦਰ ਜਾਂਦੇ ਆ। ਸੋ ਓਵਰ ਅ ਪੀਰੀਅਡ ਆਫ ਟਾਈਮ ਇਟ ਇਜ਼ ਅ ਫੇਲਰ ਆਫ ਦੀ ਮੀਡੀਆ। ਇਸੇ ਕਰਕੇ ਜਿਹੜੀ ਮੇਨ ਸਟਰੀਮ ਮੀਡੀਆ ਵਾ, ਉਹਨਾਂ ਦੀ ਫੇਲਰ ਕਰਕੇ ਚੀਜ਼ਾਂ ਬਾਹਰ ਨਹੀਂ ਨਿਕਲੀਆਂ। ਹੈਡਸ ਆਫ ਟੂ ਪੀਪਲ ਲਾਈਕ ਜਸਵੰਤ ਸਿੰਘ ਖਾਲੜਾ, ਹੈਡਸ ਆਫ ਟੂ ਪੀਪਲ ਲਾਈਕ ਰਾਮ ਨਾਰਾਇਣ ਕੁਮਾਰ ਦੀ ਕੁਛ ਸਾਲ ਪਹਿਲਾਂ ਨੈਚੁਰਲ ਕੋਜ਼ਿਸ ਨਾਲ ਡੈਥ ਹੋ ਗਈ ਸੀਗੀ, ਬੜਾ ਐਫਰਟ ਕੀਤਾ ਇਹਨਾਂ ਨੇ। ਔਰ ਇਹ 2-3 ਹਜ਼ਾਰ ਕੇਸਿਸ ਉਹ ਸਿਰਫ ਇੱਕ ਏਰੀਆ 'ਚੋਂ, ਬੈਲਟ 'ਚੋਂ ਕੱਢ ਲਿਆ। ਇਹ ਮੀਡੀਆ ਨੂੰ ਨਹੀਂ ਸੀ ਦੱਸਦਾ ਵੀ ਇਹ ਹੋ ਰਿਹਾ ਵਾ। ਕਿਸੇ ਮੀਡੀਆ ਮੈਨੇ ਕੋਸ਼ਿਸ਼ ਕੀਤੀ ਕਦੀ ਇਹ ਚੀਜ਼ਾਂ ਕੱਢਣ ਦੀ? ਮੈਨੂੰ ਯਾਦ ਆ ਸੀ, ਮੈਂ ਇੰਡੀਆ ਟੂਡੇ ਸੀ, ਉਦੋਂ ਅਸੀਂ ਇੱਕ ਰਾਈਟ ਅਪ ਕੀਤਾ ਮਾੜਾ ਮੋਟਾ। ਬਟ ਹਾਊ ਕਮ ਆਲ ਦੀਜ਼ ਹੰਡਰਡਸ ਆਫ ਪੀਪਲ ਹੂ ਡਾਈਡ ਇਨ ਦੀ ਸਟੇਟ ਆਫ ਪੰਜਾਬ ਡਿਡ ਨਾਟ ਫਾਈਂਡ ਮੈਨਸ਼ਨ ਇਨ ਦੀ ਮੀਡੀਆ? ਵਾਟ ਅ ਫੇਲੀਅਰ। ਸੋ ਮੈਜਿਸਟ੍ਰੇਸੀ ਦਾ ਫੇਲੀਅਰ, ਮੀਡੀਆ ਦਾ ਫੇਲੀਅਰ, ਔਰ ਉਸ ਤੋਂ ਜ਼ਿਆਦਾ ਫੇਲੀਅਰ ਮੇਰਾ ਖਿਆਲ ਆ ਸਾਡੀ ਜੁਡੀਸ਼ਰੀ ਦਾ ਫੇਲੀਅਰ ਹੈ।
ਡਿਊ ਕੰਸਿਡਰੇਸ਼ਨ ਟੂ ਦੀ ਜੈਂਟਲਮੈਨ ਔਨ ਦੀ ਸਟੇਜ ਔਰ ਮੈਨੂੰ ਪਤਾ ਵਾ ਵੀ ਜਿਹੜੇ ਇਹ ਜੁਡੀਸ਼ਰੀ ਦੇ ਜਿਹੜੇ ਨੁਮਾਇੰਦੇ ਇੱਥੇ ਬੈਠੇ ਆ ਇਹਨਾਂ ਦੀ ਸੋਚ ਹੋਰ ਆ। ਜੁਡੀਸ਼ਰੀ ਕੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਓਵਰ ਅ ਪੀਰੀਅਡ ਆਫ ਟਾਈਮ ਇਹ ਦਿਸਦਾ ਨਹੀਂ ਸੀ ਇੱਥੇ ਕੀ ਹੋ ਰਿਹਾ ਵਾ? ਔਰ ਇੱਥੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਇਸ ਕਰਕੇ ਨਹੀਂ ਵੀ ਇਹ ਕਾਨਫਰੰਸ ਜਿਹੜੀ ਆ ਇਹ ਕੁਝ ਹਿਊਮਨ ਰਾਈਟਸ ਲਾਇਰਸ ਨੇ ਔਰਗਨਾਈਜ਼ ਕੀਤੀ ਹੈ, ਇਹ ਹਿਊਮਨ ਰਾਈਟਸ ਲਾਇਰਸ ਫਿਰ ਵੀ ਆਪਣੀ ਆਵਾਜ਼ ਚੁੱਕਦੇ ਰਹੇ ਆ, ਲੇਕਿਨ ਜੁਡੀਸ਼ਰੀ ਨੇ ਆਵਾਜ਼ ਨਹੀਂ ਚੁੱਕੀ। ਜੁਡੀਸ਼ਰੀ ਆਪ ਆਵਾਜ਼ ਚੁੱਕਦਾ ਨਹੀਂ ਸੀ, ਜੇ ਕੋਈ ਲਾਇਰ ਉੱਥੇ ਜਾਂਦਾ ਸੀ ਉਹਦਾ ਕੇਸ ਐਂਟਰਟੇਨ ਨਹੀਂ ਸੀ ਕਰਦੇ। ਔਰ ਮੈਨੂੰ ਯਾਦ ਆ 1980 ਦੇ ਦਹਾਕੇ ਜਾਂ 90 ਦੇ ਦਹਾਕੇ 'ਚ ਇੱਥੇ ਸਿਫਾਰਿਸ਼ ਹੋਈ ਜੀ ਇੱਕ ਪੀਪਲਸ ਕਮਿਸ਼ਨ ਬਣਾ ਦਿੱਤਾ ਜਾਵੇ, ਉਹਨੂੰ ਵੀ ਉਹਨਾਂ ਗੈਰ ਕਾਨੂੰਨੀ ਕਹਿਤਾ, ਉਹ ਬਣ ਨਹੀਂ ਦਿੱਤਾ। ਸੋ ਜੁਡੀਸ਼ਰੀ ਟੂ ਮਾਈ ਮਾਇੰਡ ਵਾਜ਼ ਅ ਪਾਰਟ ਐਂਡ ਪਾਰਸਲ ਆਫ ਦਿਸ ਐਫਰਟ ਟੂ ਇਗਨੋਰ ਐਂਡ ਸੁਪਰੈਸ ਹਿਊਮਨ ਰਾਈਟਸ ਐਂਡ ਦੋਜ਼ ਵੈਰੀ ਪੀਪਲ, ਉਹ ਬੰਦੇ ਜਿਹੜੇ ਆ ਬਾਅਦ ਦੇ ਵਿੱਚ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਜੱਜਸ ਬਣੇ। ਸੋ ਮੇਰਾ ਖਿਆਲ ਆ ਇਹ ਸਾਰੇ ਲੈਫਟਸ 'ਤੇ ਇਹ ਔਰ ਜਦੋਂ ਲਾਇਰਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਬਰੋਬੀਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਮੈਂ ਗੁਰਮੀਤ ਸਿੰਘ ਪਿੰਕੀ ਨਾਲ ਜੋ ਗੱਲ ਕਰ ਰਿਹਾ ਸੀ, ਹਾਲੇ ਇਹ ਚੀਜ਼ ਦੇ ਵਿੱਚ ਆਈ ਨਹੀਂ, ਦੋ ਲਾਇਰਸ ਜਿਹੜੇ ਚੰਡੀਗੜ੍ਹ ਦੇ ਲਾਇਰਸ ਆ, ਮੈਨੂੰ ਉਹਨਾਂ ਦੱਸਿਆ ਵੀ ਕਿਵੇਂ ਇਹਨਾਂ ਮੈਨੂੰ ਹੁਕਮ ਹੋਇਆ ਸੀਗਾ ਵੀ ਇਹ ਦੋਵੇਂ ਲਾਇਰਸ ਜਿਹੜੇ ਆ ਇਹਨਾਂ ਦੀ ਆਵਾਜ਼ ਬੰਦ ਕਰਨੀ ਜਿਵੇਂ ਮਰਜ਼ੀ ਕਰੋ। ਇਹਨਾਂ ਦੇ ਉੱਤੇ ਅਟੈਕ ਹੋਏ, ਦੱਸਿਆ ਉਹਨੇ ਮੈਂ ਕਿਵੇਂ ਅਟੈਕ ਕਰਵਾਏ। ਸੋ ਇਹ ਸਭ ਕੁਝ ਜੁਡੀਸ਼ਰੀ ਦਿਸਦਾ ਨਹੀਂ ਸੀਗਾ, ਕਿਸੇ ਜੱਜ ਨੇ ਇਹ ਕੋਗਨੀਸੈਂਸ ਲਈ ਇਸ ਚੀਜ਼ ਦੀ? ਮੈਨੂੰ ਯਾਦ ਆ ਅੱਜ ਤੋਂ ਕੁਝ ਸਾਲ ਪਹਿਲਾਂ ਅਸੀਂ ਜਦੋਂ DNI ਦੇ ਵਿੱਚ ਸੀਗੇ ਉੱਥੇ ਇੱਕ ਅਸੀਂ ਖੁਲਾਸਾ ਕੀਤਾ ਸੀ ਉਦੋਂ ਕਿ ਕਿਵੇਂ ਜੱਜਸ ਦੇ ਟੈਲੀਫੋਨ ਟੇਪ ਟੈਪ ਹੋ ਰਹੇ ਸੀ ਔਰ ਉਹਦੇ ਉੱਤੇ ਜਿਹੜੇ ਜੈਂਟਲਮੈਨ ਨੇ ਉਹ ਚਿੱਠੀ ਲਿਖੀ ਸੀ ਵੀ ਇਹ ਵਾਕਈ ਗਲਤ ਨਜਾਇਜ਼ ਟੈਪ ਹੋ ਰਹੇ ਸੀ, ਇਹਨਾਂ ਦੀ ਪਰਮਿਸ਼ਨ ਨਹੀਂ ਸੀ, ਉਹ ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ ਨੇ, ਉਹਨਾਂ ਨੇ ਮੰਨਿਆ ਕਿ ਇਹ ਗਲਤ ਟੈਪ ਹੋ ਰਹੇ ਸੀ ਪਰ ਐਕਸ਼ਨ ਕੋਈ ਨਹੀਂ ਲਿਆ। ਵਾਟ ਆ ਫੇਲੀਅਰ। ਸੋ ਜੁਡੀਸ਼ਰੀ ਜਿਹੜੀ ਆ ਉਹਨਾਂ ਨੇ ਸਿਰਫ ਹਿਊਮਨ ਰਾਈਟਸ ਨੂੰ ਪ੍ਰੋਟੈਕਟ ਨਹੀਂ ਕੀਤਾ, ਆਪਣੇ ਆਪ ਨੂੰ ਪ੍ਰੋਟੈਕਟ ਵੀ ਨਹੀਂ ਕੀਤਾ ਉਹਨਾਂ ਨੇ। ਸੋ ਮੇਰਾ ਖਿਆਲ ਇਹ ਵੇਰੀਅਸ ਲੈਵਲਸ 'ਤੇ ਇਹ ਫੇਲੀਅਰ ਆ ਔਰ ਹੁਣ ਸਮਾਂ ਸ਼ਾਇਦ ਇਹ ਆ ਗਿਆ ਵਾ ਵੀ ਆਪਾਂ ਆਈ ਥਿੰਕ ਦੀ ਪੀਪਲ ਨੀਡ ਟੂ ਇੰਟਰੋਸਪੈਕਸ਼ਨ, ਅੰਦਰ ਝਾਤੀ ਮਾਰਨ ਦੀ ਲੋੜ ਆ, ਆਪਣੇ ਗਿਰਬਾਨ ਦੇ ਵਿੱਚ ਝਾਤੀ ਮਾਰਨ ਦੀ ਲੋੜ ਆ ਵੀ ਇਹ ਕਿਉਂ ਸਭ ਕੁਝ ਹੋਇਆ। ਔਰ ਆਵਾਜ਼ ਸਿਰਫ ਇੱਥੋਂ ਦੀ ਨਹੀਂ, ਹਿਊਮਨ ਰਾਈਟਸ ਹਰ ਇਨਸਾਨ ਸ਼ਖਸ 'ਤੇ ਸ਼ਖਸ ਹੀ ਹੁੰਦਾ ਨਾ, ਜਾਨ 'ਤੇ ਜਾਨ ਹੀ ਹੈ ਨਾ। ਮੈਨੂੰ ਹੈਰਾਨਗੀ ਹੁੰਦੀ ਸੀ, ਕਈ ਵਾਰ ਰੋਣਾ ਵੀ ਆਉਂਦਾ ਸੀਗਾ ਜਦੋਂ ਮੈਂ ਇਸ ਸ਼ਖਸ ਨਾਲ ਗੱਲ ਕਰ ਰਿਹਾ ਸੀਗਾ ਅਤੇ ਉਹ ਜਿਵੇਂ ਮੈਨਸ਼ਨ ਕਰਦਾ ਸੀਗਾ, ਮੈਂ ਕਿਹਾ ਜੀ ਉਸ ਤੋਂ ਬਾਅਦ ਕੀ ਹੋ ਕਹਿੰਦਾ ਫਿਰ ਮਰ ਗਿਆ। ਮੈਂ ਕਿਹਾ ਫਿਰ ਕੀ ਕੀਤਾ? ਬਸ ਸੁੱਟਤਾ ਜੀ ਫਿਰ। ਮੈਂ ਕਿਹਾ ਸੁੱਟਤਾ ਜਾਨ ਚਲੀ, ਕਿਸੇ ਨੇ ਪੈਰਵਾਈ ਕੀਤੀ? ਨਹੀਂ ਜੀ ਨਹੀਂ, ਇਹੋ ਜਿਹੇ ਕਈ ਕੇਸ ਆ ਕਿੰਨੀਆਂ ਦੀ ਪੈਰਵਾਈ ਕਰਦੇ, ਇਹ ਹੱਲ ਸੀ ਉਹ। ਔਰ ਉਹ ਮੰਨਿਆ ਉਹਨੇ ਕਿ ਇਹੋ ਜਿਹੇ ਬਹੁਤ ਪਰਿਵਾਰ ਹੈ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਦੇ ਘਰ ਦੇ ਜਿਹੜੇ ਬੰਦੇ ਕਿੱਥੇ ਚਲੇ ਗਏ, ਔਰ ਅਸੀਂ ਜਦੋਂ ਘਰ ਦੇ ਬੰਦੇ ਨੂੰ ਫਿਰ ਪਹੁੰਚ ਕੀਤੀ ਉਹਨਾਂ ਤੱਕ, ਉਹਨਾਂ ਸਾਰਿਆਂ ਨੇ ਮੰਨਿਆ ਜੀ ਸਾਨੂੰ ਨਹੀਂ ਪਤਾ ਵੀ ਕਿੱਧਰ ਚਲੇ ਗਏ ਸਾਡੇ ਘਰ ਦੇ। ਔਰ ਕਈ ਜਿਹੜੇ ਸੀ, ਮੈਂ ਨਹੀਂ ਆਉਂਦਾ ਮੰਨਦਾ ਵੀ ਕਿਸੇ ਜੇ ਕੋਈ ਮਿਲੀਟੈਂਟ ਵੀ ਸੀ ਉਹਨੂੰ ਤੁਸੀਂ ਮਾਰ ਸਕਦੇ ਗੈਰ ਕਾਨੂੰਨੀ ਢੰਗ ਨਾਲ, ਬਿਲਕੁਲ ਨਹੀਂ ਮਾਰ ਸਕਦੇ। ਆਫਟਰਆਲ ਜੇ ਮਿਲੀਟੈਂਟ ਆ, ਪੋਟਾ ਟਾਡਾ ਕਈ ਕੁਛ ਲਿਆਂਦਾ ਤੁਸੀਂ, ਹੋਰ ਕਾਨੂੰਨ ਬਦਲਣ ਤੋਂ ਜੇ ਲੋੜ ਪਿਆ ਬਦਲਣ ਦੀ ਲੋੜ ਆ, ਪਰ ਇਸ ਤਰ੍ਹਾਂ ਦੇ ਨਾ ਮਾਰ ਸਕਦੇ, ਫੜ ਕੇ ਮਾਰ ਦਿਓ। ਪਰ ਕਈ ਉਹ ਵੀ ਮਾਰੇ ਗਏ ਜਿਹਨਾਂ ਦਾ ਜੁਰਮ ਹੀ ਕੋਈ ਨਹੀਂ ਸੀਗਾ, ਜੁਰਮ ਇਹੋ ਹੀ ਸੀ ਵੀ ਉਹਦੇ ਉਸ ਦਿਨ 2 ਲੱਖ ਰੁਪਈਆ 3 ਲੱਖ ਰੁਪਈਆ ਲੈ ਕੇ ਜਾ ਰਿਹਾ ਸੀ ਅਤੇ ਉਹ 3 ਲੱਖ ਦੀ ਲਾਲਚ ਕਿਸੇ ਪੁਲਿਸ ਅਫਸਰ ਨੂੰ ਆ ਗਿਆ ਤਾਂ ਉਹਨੂੰ ਚੁੱਕ ਕੇ ਉਹਨੂੰ ਝੂਠੇ ਇਨਕਾਊਂਟਰ ਨਾਲ। ਇਹ ਕੇਸਿਸ ਵੀ ਆਏ ਆ ਸਾਹਮਣੇ, ਅਪਾਹਿਜ ਬੰਦੇ ਜਿਹੜੇ ਆ ਨਹਿਰ ਦੇ ਵਿੱਚ ਸੁੱਟਦੇ ਗਏ। ਸੋ ਆਈ ਥਿੰਕ ਇਟ ਇਜ਼ ਅਬਾਊਟ ਟਾਈਮ, ਆਈ ਡੋਂਟ ਨੋ ਵਟ ਕੈਨ ਬੀ ਡਨ, ਇਟਸ ਗੋਇੰਗ ਟੂ ਬੀ ਅ ਹਿਊਜ ਚੈਲੰਜ ਜੇ ਇਹਨੂੰ, ਵੈਸੇ ਤਾਂ ਹਾਲੇ ਤੱਕ ਹਫ਼ਤਾ ਹੋ ਗਿਆ ਵਾ, ਹਾਲੇ ਤੱਕ ਸਰਕਾਰ ਜਿਹੜੀ ਆ ਸੁਣ ਪਈ ਆ, ਮੇਰੇ ਖਿਆਲ ਕਿਸੇ ਨੂੰ ਹਾਲੇ ਤਾਂ ਸ਼ਾਇਦ ਸੋਚ ਨਹੀਂ ਰਿਹਾ, ਪਹਿਲਾਂ ਸੋਚਿਆ ਨਹੀਂ ਸੀ ਕਦੀ ਬਾਹਰ ਆ ਜਾਊ, ਹੁਣ ਬਾਹਰ ਆਈ ਹੈ ਗੱਲ ਤਾਂ ਹਾਲੇ ਤੱਕ ਸਾਰੇ ਸੁਣਿਆ।
ਹਾਲੀ ਉੱਥੇ ਇਹ ਵੀ ਗੱਲਾਂ ਆਈਆਂ ਵੀ ਪੈਸੇ ਚੱਲ ਰਹੇ ਪੋਸਟਿੰਗਸ ਦੇ, ਜਿਹੜੇ SSP ਲੱਗੇ ਬਹੁਤੇ ਪੈਸੇ ਦੇ ਕੇ ਲੱਗੇ ਆ, ਫਿਰ ਵੀ ਕੋਈ ਐਕਸ਼ਨ ਨਹੀਂ। ਪਰ ਜੇ ਐਕਸ਼ਨ ਹੋਣਾ ਵੀ ਹੋਊਗਾ, ਕਿਵੇਂ ਐਕਸ਼ਨ ਹੋਊਗਾ, ਇਹ ਮੇਰੇ ਖਿਆਲ, ਕਿਉਂਕਿ ਤੁਸੀਂ ਸੂਝਵਾਨ ਲੋਕ ਜੇ, ਇੱਥੇ ਲੀਗਲ ਨਿਊਨਰੀਜ਼ ਵੀ ਆ ਵੀ ਡਿਸਟ੍ਰਿਕਟ ਲੈਵਲ ਇਨਕੁਆਇਰੀਜ਼ ਹੋਣੀ ਚਾਹੀਦੀਆਂ, ਸਟੇਟ ਲੈਵਲ ਇਨਕੁਆਇਰੀ ਹੋਣੀ ਚਾਹੀਦੀ, ਜੁਡੀਸ਼ਲ ਇਨਕੁਆਇਰੀ ਹੋਣੀ ਚਾਹੀਦੀ, ਪੀਪਲਸ ਕਮਿਸ਼ਨ ਹੋਣਾ ਚਾਹੀਦਾ, ਕੋਈ ਜਸਟਿਸ ਐਂਡ ਰੀਕਨਸਲੀਏਸ਼ਨ ਕਮਿਸ਼ਨ ਜਿਵੇਂ ਸਾਊਥ ਅਫਰੀਕਾ 'ਚ ਬਣਿਆ ਸੀ, ਉਹੋ ਜਿਹਾ ਹੋਣਾ ਚਾਹੀਦਾ ਵਾ, ਜਾਂ ਕੀ ਹੋਣਾ ਚਾਹੀਦਾ, ਇਹਦੇ ਬਾਰੇ ਮੇਰੇ ਖਿਆਲ ਡੈਫੀਨੇਟਲੀ ਇੱਕ ਡਿਟੇਲਡ ਵਿਚਾਰ ਕਰਨ ਦੀ ਲੋੜ ਹੈ। ਬਾਕੀ ਛੋਟੀਆਂ ਮੋਟੀਆਂ ਜਿਹੜੇ ਪੈਸੇ ਪੂਸੇ ਉਹਦੇ ਇਨਕੁਆਇਰੀਜ਼ ਹੋਣੀਆਂ ਹੀ ਚਾਹੀਦੀਆਂ ਵਾ, ਬਟ ਇਟ ਇਜ਼ ਗੋਇੰਗ ਟੂ ਬੀ ਅ ਹਿਊਜ ਹਿਊਜ ਟਾਸਕ। ਔਰ ਮੇਰੇ ਆਪਣੀ ਫੀਲਿੰਗ ਆ, ਮੈਂ ਕਈ ਵਾਰ ਸੋਚਦਾ ਹੁੰਦਾ ਸੀ, ਮੈਂ 2 ਮਿੰਟ ਹੋਰ ਲਊਂਗਾ, ਮੈਂ ਕਈ ਵਾਰ ਸੋਚਦਾ ਹੁੰਦਾ ਸੀਗਾ ਵੀ 92 ਦੇ ਵਿੱਚ ਸਡਨਲੀ ਮਿਲੀਟੈਂਸੀ ਖਤਮ ਕਿਵੇਂ ਹੋਈ, ਔਰ ਇਸ ਵੇਲੇ ਕੀ ਵਜ੍ਹਾ ਵਾ ਪਿਆ, ਇੱਥੇ ਕੋਈ ਬੋਲਦਾ ਨਹੀਂ, ਬਾਹਰ ਬੜੀ ਆਵਾਜ਼ ਚੁੱਕੀ ਜਾ ਰਹੀ ਆ। ਹੁਣ ਅਸੀਂ ਜਿਹੜੇ ਕੇਸਿਸ ਆ ਪੈਰਵਾਈ ਕਰ ਰਹੇ ਸੀ, ਬੜੀ ਇੰਟਰਸਟਿੰਗ ਨਹੀਂ, ਦੁੱਖਦਾਇਕ ਗੱਲ ਜਿਹੜੀ ਆ ਨਿਕਲੀ ਆ, ਉਹ ਇਹ ਨਿਕਲੀ ਆ ਕਿ 88 ਔਰ 92 ਦੇ ਵਿੱਚ ਜਿੰਨੇ ਪਰਿਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਇਫੈਕਟ ਹੋ ਗਏ ਜਾਂ ਹਿਟਲਿਸਟ 'ਤੇ ਆ ਗਏ ਕਿਸੇ ਨਾ ਕਿਸੇ ਵਜ੍ਹਾ ਕਰਕੇ, ਜਾਂ ਤਾਂ ਉਹ ਮਾਰੇ ਗਏ ਜਾਂ ਇਸ ਮੁਲਕ 'ਚੋਂ ਬਾਹਰ ਨਿਕਲ ਗਏ। ਦਿਸ ਐਕਸਪਲੇਨਸ ਯੂ ਨੋ ਦੀ ਫੀਲਿੰਗਸ ਐਬਰੋਡ। ਮੈਂ ਹੁਣ ਪਰਿਵਾਰ, ਇੱਕ ਬਖਤੌਰਾ ਬਠਿੰਡਾ ਕੋਈ ਲੜਕਾ ਸੀ ਜਿਹੜਾ ਫੇਕਰ ਇਨਕਾਊਂਟਰ ਹੋਇਆ, ਉਹਦੇ ਪਰਿਵਾਰ ਨੂੰ ਪਹੁੰਚ ਕੀਤੀ, ਉਹ ਆਉਂਦੇ ਜੀ ਇਹਦੇ 2 ਭਰਾ ਅਮੈਰੀਕਾ ਬੈਠੇ ਆ, ਇੱਕ ਹੋਰ ਇਸੇ ਤਰ੍ਹਾਂ ਹੀ ਫਗਵਾੜੇ ਦਾ ਪਹੁੰਚ ਕੀਤੀ, ਉਹ ਆਉਂਦੇ ਜੀ 3 ਭਰਾ ਸਾਰੇ ਬਾਹਰ ਬੈਠੇ ਆ, ਇੱਕ ਹੋਰ ਨੂੰ ਪਤਾ ਕੀਤਾ ਖੰਨੇ ਦੇ ਕੋਲ, ਉਹ ਆਉਂਦੇ ਜੀ ਇੱਕ ਭਰਾ ਉਹ ਵੀ ਬਾਹਰ ਬੈਠਾ, ਉਹ ਬੱਚੇ ਹੀ ਇਸੇ ਕਰਕੇ ਵੀ ਸ਼ਾਇਦ ਬਾਹਰ ਚਲੇ ਗਏ। ਸੋ ਇਹ ਹਾਲਾਤ ਬਣੇ, ਮੇਰੇ ਖਿਆਲ ਇਹ ਹੁਣ ਇਹਦਾ ਕੀ ਹੋਣਾ ਚਾਹੀਦਾ ਵਾ, ਇਹਦੇ 'ਚ ਮੇਰੇ ਕੋਲ ਕੋਈ ਇਹਦੇ ਕੋਈ ਸਲਿਊਸ਼ਨ ਨਹੀਂ ਹੈ, ਡੈਫੀਨੇਟਲੀ ਇਹਦੇ 'ਤੇ ਕੋਈ ਨਾ ਕੁਝ ਕਰਨ ਦੀ ਜ਼ਰੂਰ ਲੋੜ ਹੈ, ਕੀ ਕਰਨ ਦੀ ਲੋੜ ਹੈ ਇਹ ਮੇਰੇ ਖਿਆਲ ਤੁਹਾਨੂੰ ਸਾਰਿਆਂ ਨੂੰ ਇਹਦੇ 'ਤੇ ਵਿਚਾਰ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਥੈਂਕ ਯੂ।